ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਤੁਹਾਨੂੰ ਅਸੀਂ ਵਿਗੜੀ ਹੋਈ ਖੰਘ, ਪੁਰਾਣੀ ਤੋਂ ਪੁਰਾਣੀ ਖੰਘ ਵਿਗੜੀ ਹੈ ਜਿਹੜੀ, ਉਹਨੂੰ ਠੀਕ ਕਰਨ ਵਾਸਤੇ ਬਹੁਤ ਸੌਖਾ ਜਿਹਾ ਫਾਰਮੂਲਾ ਹੈ। ਲਸਣ ਲੈ ਲਓ, ਉਹਦੀ ਰਾਖ ਬਣਾ ਲਓ, ਉਹਦੇ 'ਚੋਂ ਇੱਕ ਰੱਤੀ ਸਵੇਰੇ ਇੱਕ ਰੱਤੀ ਸ਼ਾਮ ਨੂੰ ਸ਼ਹਿਦ ਵਿੱਚ ਮਿਕਸ ਕਰਕੇ ਖਾ ਲਓ। ਪੁਰਾਣੀ ਤੋਂ ਪੁਰਾਣੀ ਵਿਗੜੀ ਤੋਂ ਵਿਗੜੀ ਖਾਂਸੀ ਵੀ ਇਹਦੇ ਨਾਲ ਠੀਕ ਹੋ ਜਾਂਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਇਹਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਬਾਕੀ ਇਹ ਦਵਾਈਆਂ ਸਾਡੇ ਕੋਲ ਤਿਆਰ ਵੀ ਹੁੰਦੀਆਂ। ਜੇ ਕਿਸੇ ਨੂੰ ਚਾਹੀਦੀ ਹੋਵੇ, ਤੁਹਾਡੇ ਕੋਲ ਨਾ ਬਣਾਉਣ ਦਾ ਟਾਈਮ ਹੋਵੇ ਤਾਂ ਸਾਡੇ ਕੋਲੋਂ ਮੰਗਵਾ ਵੀ ਸਕਦੇ ਹੋ ਅਤੇ ਸਾਡੇ ਕੋਲੋਂ ਆ ਕੇ ਲੈ ਵੀ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।